ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਤ ਸਿੰਘ ਜੀਓ, ਆਪਣਾ ਮਨ ਜੋੜੀਏ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਗੁਰਬਾਣੀ ਦੇ ਨਾਲ, ਕਿਉਂਕਿ ਜੇ ਮਨ ਜੁੜ ਗਿਆ ਤੇ ਤਨ ਵੀ ਜੁੜ ਜਾਏਗਾ, ਕਿਉਂਕਿ ਮਨ ਤਨ ਦੇ ਵਿੱਚ ਰਹਿੰਦਾ ਹੈ। ਤਨ ਮੈਂ ਮਨ ਕੋ ਗੁਰਮੁਖ ਵੇਖੈ। ਮਨ ਦਾ ਜੁੜਨਾ ਬੜਾ ਜ਼ਰੂਰੀ ਹੈ। ਜੇ ਮਨ ਪਵਿੱਤਰ ਗੁਰਬਾਣੀ ਨੂੰ ਦਿਲੋਂ ਸੁਣ ਲਵੇ, ਤਨ ਵੀ ਜੁੜ ਜਾਂਦਾ ਹੈ। ਜਿਹੜੇ ਕੋਲ ਚਾਰ ਛਿੱਲੜ ਪੈਸੇ ਹਨ, ਉਹ ਵੀ ਜੁੜ ਜਾਂਦੇ ਹਨ ਗੁਰੂ ਚਰਨਾਂ ਵਿੱਚ। ਇਹ ਮਨ ਅਰਪਣ ਕਰਨ ਲੱਗ ਪੈਂਦਾ ਹੈ, ਭਲਾ ਕਮਾਉਣ ਲੱਗ ਪੈਂਦਾ ਹੈ। ਪੈਰੋਂ ਮਹੱਲਾ ਪੰਜਵਾਂ, ਨਿਕਟ ਬੁਝੈ ਸੋ ਬੁਰਾ ਕਿਉਂ ਕਰੈ, ਵਿਖ ਸੰਚੈ ਨਿਤ ਡਰਤਾ ਫਿਰੈ, ਹੈ ਨਿਕਟੇ ਅਰ ਭੇਦ ਨ ਪਾਇਆ, ਬਿਨ ਸਤਿਗੁਰ ਸਭ ਮੋਹੀ ਮਾਇਆ, ਨੇੜੇ ਨੇੜੇ ਸਭ ਕੋ ਕਹੈ, ਗੁਰਮੁਖ ਭੇਦ ਵਿਰਲਾ ਕੋ ਲਹੈ, ਰਹਾਉ ਨਿਕਟ ਨ ਦੇਖੈ ਪਰ ਗ੍ਰਹਿ ਜਾਏ, ਦਰ ਬਹਿਰੈ ਮਿਥਿਆ ਕਰ ਖਾਏ, ਪਈ ਠਗੌਰੀ ਹਰ ਸੰਗ ਨ ਜਾਣਿਆ, ਬਾਜ ਗੁਰੂ ਹੈ ਭਰਮ ਭੁਲਾਨਿਆ, ਨਿਕਟ ਨ ਜਾਣੈ ਬੋਲੇ ਕੂੜ, ਮਾਇਆ ਮੋਹੇ ਮੂਠਾ ਹੈ ਮੂੜ, ਅੰਤਰ ਵਸਤ ਦਿਸੰਤਰ ਜਾਏ, ਬਾਜ ਗੁਰੂ ਹੈ ਭਰਮ ਭੁਲਾਏ, ਜਿਸ ਮਸਤਕ ਕਰਮ ਲਿਖਿਆ ਲਿਲਾਟ, ਸਤਿਗੁਰ ਸੇਵੇ ਖੁੱਲੇ ਕਪਾਟ, ਅੰਤਰ ਬਾਹਰ ਨਿਕਟੇ ਸੋਏ, ਜਾਣੇ ਨਾਨਕ ਆਵੈ ਨਾ ਜਾਵੈ ਕੋਏ। ਪੈਰੋਂ ਮਹੱਲਾ ਪੰਜਵਾਂ, ਜਿਸ ਤੂੰ ਰੱਖ ਹੈ ਤਿਸ ਕੌਣ ਮਾਰੈ, ਸਭ ਤੁਝ ਹੀ ਅੰਤਰ ਸਗਲ ਸੰਸਾਰੈ, ਕੋਟਿ ਉਪਾਵ ਚਿਤਵਤ ਹੈ ਪ੍ਰਾਣੀ, ਸੋ ਹੋਵੇ ਜੇ ਕਰੈ ਚੋਜ ਵਿਡਾਣੀ, ਰਾਖੋ ਰਾਖੋ ਕਿਰਪਾ ਧਾਰ ਤੇਰੀ ਸਰਨ ਤੇਰੇ ਦਰਬਾਰ, ਰਹਾਉ ਜਿਨ ਸੇਵਿਆ ਨਿਰਭਉ ਸੁਖ ਦਾਤਾ, ਤਿਨ ਭਉ ਦੂਰ ਕੀਆ ਏਕ ਪਰਤਾ, ਜੋ ਤੂੰ ਕਰੈ ਸੋਈ ਫੁਨ ਹੋਏ, ਮਾਰੈ ਨਾ ਰਾਖੈ ਦੂਜਾ ਕੋਏ, ਕਿਆ ਤੂੰ ਸੋਚੈ ਮਾਨਸ ਬਾਣ, ਅੰਤਰ ਜਾਮੀ ਪੁਰਖ ਸੁਜਾਣ, ਏਕ
ਟੇਕ ਟੇਕ ਏਕੋ ਆਧਾਰ ਸਭ ਕਿਛ ਜਾਣੈ ਸਿਰਜਣਹਾਰ ਜਿਸ ਉੱਪਰ ਨਦਰ ਕਰੇ ਕਰਤਾਰ ਤਿਸ ਜਨ ਕੇ ਸਭ ਕਾਜ ਸਵਾਰ ਤਿਸਕਾ ਰਖੈ ਕੋ ਸੋਏ ਜਨ ਨਾਨਕ ਅਪੜ ਨ ਸਾਕੈ ਕੋਏ। ਭੈਰੋ ਮਹਲਾ ਪੰਜਵਾਂ। ਤਉ ਕੜੀਐ ਜੇ ਹੋਵੇ ਬਾਹਰ ਤਉ ਕੜੀਐ ਜੇ ਵਿਸਰੈ ਨਰ ਹਰ ਤਉ ਕੜੀਐ ਜੇ ਦੂਜਾ ਪਾਏ ਕਿਆ ਕੜੀਐ ਜਾਂ ਰਿਹਾ ਸਮਾਏ। ਮਾਇਆ ਮੋਹੇ ਕੜੇ ਕੜ ਪਚਿਆ ਬਿਨ ਨਾਵੈ ਭ੍ਰਮ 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 ਖਪਿਆ ਰਹਾਉ। ਤਉ ਕੜੀਐ ਜੇ ਦੂਜਾ ਕਰਤਾ ਤਉ ਕੜੀਐ ਜੇ ਅਨਿਆਇ ਕੋ ਮਰਤਾ ਤਉ ਕੜੀਐ ਜੇ ਕਿਛ ਜਾਣੈ ਨਾਹੀ ਕਿਆ ਕੜੀਐ ਜਾਂ ਭਰਪੂਰ ਸਮਾਹੀ। ਤਉ ਕੜੀਐ ਜੇ ਕਿਛ ਹੋਏ ਤਿੰਘਾਣੈ ਤਉ ਕੜੀਐ ਜੇ ਭੂਲ ਰੰਜਾਣੈ ਤਉ ਕੜੀਐ ਜੇ ਭੂਲੇ ਰੰਜਾਣੈ। ਗੁਰ ਕਹਿਆ ਜੋ ਹੋਏ ਸਭ ਪ੍ਰਭ ਤੇ ਤਬ ਕਾੜਾ ਛੋੜ ਅਚਿੰਤ ਹਮ ਸੋਤੇ। ਪ੍ਰਭ ਤੂੰ ਹੈ ਠਾਕੁਰ ਸਭ ਕੋ ਤੇਰਾ ਜਿਉਂ ਭਾਵੈ ਤਿਉਂ ਕਰਹਿ ਨਿਬੇਰਾ। ਦੁਤੀਆ ਨਾਸਤ ਇਕ ਰਹਿਆ ਸਮਾਏ ਰੱਖ ਹੋ ਪੈ ਜੇ ਨਾਨਕ ਸਰਣਾਏ। ਭੈਰੋ ਮਹੱਲਾ ਪੰਜਵਾਂ। ਬਿਨ ਬਾਜੇ ਕੈਸੋ ਨਿਰਤਕਾਰੀ ਬਿਨ ਕੰਠੈ ਕੈਸੇ ਗਾਮਨਹਾਰੀ। ਜੀਲ ਬਿਨਾ ਕੈਸੇ ਬਜੈ ਰਬਾਬ ਨਾਮ ਬਿਨਾ ਬਿਰਥੇ ਸਭ ਕਾਜ ਨਾਮ ਬਿਨਾ ਕਹੋ ਕੋ ਤਰਿਆ ਬਿਨ ਸਤਿਗੁਰ ਕੈਸੇ ਪਾਰ ਪਰਿਆ ਰਹਾਉ। ਬਿਨ ਜਿਹਵਾ ਕਹਾਂ ਕੋ ਬਕਤਾ ਬਿਨ ਸਰਵਨਾ ਕਹਾਂ ਕੋ ਸੁਨਤਾ ਬਿਨ ਨੇਤਰਾਂ ਕਹਾਂ ਕੋ ਪੇਖੈ ਨਾਮ ਬਿਨਾ ਨਰ ਕਹੀ ਨਾ ਲੇਖੈ ਬਿਨ ਵਿਦਿਆ ਕਹਾਂ ਕੋਈ ਪੰਡਿਤ ਬਿਨ ਅਮਰੈ ਕੈਸੇ ਰਾਜ ਮੰਡਤ ਬਿਨ ਬੂਝੇ ਕਹਾਂ ਮਨ ਠਹਿਰਾਨਾ ਨਾਮ ਬਿਨਾ ਸਭ ਜਗ ਬੋਰਾਨਾ ਬਿਨ ਬੈਰਾਗ ਕਹਾਂ ਬੈਰਾਗੀ ਬਿਨ ਹੋ ਤਿਆਗ ਕਹਾਂ ਕੋ ਤਿਆਗੀ ਬਿਨ ਬਸ ਪੰਚ ਕਹਾਂ ਮਨ ਚੂਰੇ ਨਾਮ ਬਿਨਾ ਸਦ ਸਦ ਹੀ ਝੂਰੇ। ਬਿਨ ਗੁਰ ਦੀਖਿਆ ਕੈਸੇ ਗਿਆਨ ਬਿਨ ਪੇਖੇ ਕਹੋ ਕੈਸੋ ਧਿਆਨ ਬਿਨ ਭੈ ਕਥਨੀ ਸਰਬ ਵਿਕਾਰ ਕਹੁ ਨਾਨਕ ਦਰ ਕਾ ਵਿਚਾਰ। ਭੈਰੋ ਮਹੱਲਾ ਪੰਜਵਾਂ।
ਹਉਮੈ ਰੋਗ ਮਨੁਖ ਕੋ ਦੀਨਾ, ਕਾਮ ਰੋਗ ਮੈਗਲ ਬਸ ਲੀਨਾ, ਦ੍ਰਿਸ਼ਟ ਰੋਗ ਪਚਮੂਏ ਪਤੰਗਾ, ਨਾਦ ਰੋਗ ਖਪ ਗਏ ਕੁਰੰਗਾ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤ ਗੁਰ ਜੋਗੀ ਰਹਾਉ। ਜਿਹਵਾ ਰੋਗ ਮੀਨ ਗ੍ਰਸ ਅਨੋ, ਜਿਹਵਾ ਰੋਗ ਮੀਨ ਗ੍ਰਸਿਆਨੋ, ਬਾਸਨ ਰੋਗ ਭਵਰ ਬਿਨ ਸਾਨੋ। ਹੇਤ ਰੋਗ ਕਾ ਸਗਲ ਸੰਸਾਰਾ, ਤ੍ਰਿਵਿਦ ਰੋਗ ਮਹਿ ਬਦੇ ਬਿਕਾਰਾ। ਰੋਗੇ ਮਰਤਾ ਰੋਗੇ ਜਨਮੈ, ਰੋਗੇ ਫਿਰ ਫਿਰ ਜੋਨੀ ਭਰਮੈ। ਰੋਗ ਬੰਦ ਰਹਿਣ ਰਤੀ ਨ ਪਾਵੈ, ਬਿਨ ਸਤਿਗੁਰ ਰੋਗ ਕਤਹਿ ਨ ਜਾਵੈ। ਪਾਰ ਬ੍ਰਹਮ ਜਿਸ ਕੀਨੀ ਦਇਆ, ਬਾਹਾਂ ਪਕੜ ਰੋਗੋਂ ਕੱਢ ਲਿਆ। ਟੂਟੇ ਬੰਧਨ ਸਾਧ ਸੰਗ ਪਾਇਆ, ਕਹੋ ਨਾਨਕ ਗੁਰ ਰੋਗ ਮਿਟਾਇਆ। ਭੈਰੋ ਮਹੱਲਾ ਪੰਜਵਾਂ। ਚੀਤ ਆਵੇ ਤਾਂ ਮਹਾ ਆਨੰਦ, ਚੀਤ ਆਵੇ ਤਾਂ ਸਭ ਦੁੱਖ ਭੰਜ, ਚੀਤ ਆਵੇ ਤਾਂ ਸਰਦਾ ਪੂਰੀ, ਚੀਤ ਆਵੇ ਤਾਂ ਕਬਹਿ ਨਾ ਝੂਰੀ। ਅੰਤਰ ਰਾਮ ਰਾਏ ਪ੍ਰਗਟੇ ਆਏ, ਗੁਰਪੂਰੈ ਦੀਓ ਰੰਗ ਲਾਏ ਰਹਾਉ। ਚੀਤ ਆਵੇ ਤਾਂ ਸਰਬ ਕੋ ਰਾਜਾ, ਚੀਤ ਆਵੇ ਤਾਂ ਪੂਰੇ ਕਾਜਾ, ਚੀਤ ਆਵੇ ਤਾਂ ਰੰਗ ਗੁਲਾਲ, ਚੀਤ ਆਵੇ ਤਾਂ ਸਦਾ ਨਿਹਾਲ, ਚੀਤ ਆਵੇ ਤਾਂ ਸਦ ਧਨਵੰਤਾ, ਚੀਤ ਆਵੇ ਤਾਂ ਸਦ ਨਿਭਰੰਤਾ, ਚੀਤ ਆਵੇ ਤਾਂ ਸਭ ਰੰਗ ਮਾਣੇ, ਚੀਤ ਆਵੇ ਤਾਂ ਚੂਕੀ ਕਾਣੇ, ਚੀਤ ਆਵੇ ਤਾਂ ਸਹਿਜ ਘਰ ਪਾਇਆ, ਚੀਤ ਆਵੇ ਤਾਂ ਸੁਨ ਸਮਾਇਆ, ਚੀਤ ਆਵੇ ਸਦ ਕੀਰਤਨ ਕਰਤਾ। ਮਨ ਮਾਨਿਆ ਨਾਨਕ ਭਗਵੰਤਾ। ਭੈਰੋ ਮਹੱਲਾ ਪੰਜਵਾਂ। ਬਾਪ ਹਮਾਰਾ ਸਦ ਚਰਨਜੀਵੀ, ਭਾਈ ਹਮਾਰੇ ਸਦ ਹੀ ਜੀਵੀ, ਪਿਤਾ ਹਮਾਰੇ ਸਦਾ ਅਬਨਾਸੀ, ਕੁਟੰਬ ਹਮਾਰਾ ਨਿਜ ਘਰ ਵਾਸੀ। ਹਮ ਸੁਖ ਪਾਇਆ ਤਾਂ ਸਭ ਹੈ ਸੋਹੇਲੇ, ਗੁਰਪੂਰੈ ਪਿਤਾ ਸੰਗ ਮੇਲੇ ਰਹਾਉ। ਮੰਦਰ ਮੇਰੇ ਸਭ ਤੇ ਉੱਚੇ, ਦੇਸ ਮੇਰੇ ਬੇਅੰਤ ਅਪੁੱਛੇ, ਰਾਜ ਹਮਾਰਾ ਸਦ ਹੀ ਨਿਹਚਲ, ਮਾਲ ਹਮਾਰਾ ਅਖੂਟ ਅਵੇਚਲ, ਸੋਭਾ ਮੇਰੀ ਸਭ ਜੁਗ ਅੰਤਰ, ਬਾਜ ਹਮਾਰੀ ਥਨ ਥਨੰਤਰ, ਕੀਰਤ ਹਮਰੀ ਘਰ ਘਰ ਹੋਈ, ਭਗਤ ਹਮਾਰੀ ਸਭਨੀ ਲੋਈ।
पिता हमारे प्रगटे माज, पिता पूत रल कीनी सांझ। कहो नानक जो पिता पति ने, कहो नानक जो पिता पति ने, पिता पूत एक रंग लीने पैरों महला पंजवा। निर्वैर पुरख सतगुर प्रभ दाते, हम अपराधी तुम बख्साते। जिस पापी को मिले न ढोई, शरण आवे ता निर्मल होई। सुख पाया सतगुरु मनाए, सब फल पाए गुरु ते आए। रहाओ पार ब्रह्म सतगुर आदेश, मन तन तेरा सब तेरा देश। चूका पड़दा ता नदरी आया, खसम तू है सब ना केराया। चूका पड़दा ता नदरी आया, खसम तू है सबना किराया। तिस भाणा सूके कास्ट हरिया, तिस भाणा ता बल सिर सरिया। तिस भाणा ता सब फल पाए, चिंत गई लग सतगुर पाए। हराम खोर निर्गुण को तूठा, मन तन शीतल मन अमृत बूठा। पार ब्रह्म गुर भय दयाला, नानक दास देख भय निहाला। पैरों महला पंजवा। सतगुर मेरा बे मोहताज, सतगुर मेरे सच्चा साज। सतगुर मेरा सबस का दाता, सतगुर मेरा पुरख विधाता। गुर जैसा नाही को देव, जिस मस्तक पाग सुलागा सेव। रहाओ सतगुर मेरा सर्ब प्रतपालै, सतगुर मेरा मार जीवालै। सतगुर मेरे की वड्याई, प्रगट पई है सबनी थाई। सतगुर मेरा तान नितान, सतगुर मेरा घर दीवान। सतगुर कहो सद बल जाया, प्रगट मार्ग जिन कर दिखलाया। जिन गुर सेविया तिस भौ न व्यापै, जिन गुर सेविया तिस दुख न संतापै। नानक सोदे सिमृत वेद, पार ब्रह्म गुर नाही भेद। पैरों महला पंजवा। नाम लैत मन प्रगट भया, नाम लैत पाप तन ते गया। नाम लैत सगल पुरबाया, नाम लैत अठ सठ मजनाया। तीर्थ हमरा हर को नाम, गोरे उपदेशया तत्व ज्ञान। रहाओ नाम लैत दुख दूर पराना, नाम लैत अत मूड सो ज्ञाना।
ਨਾਮ ਲੈਤ ਦਰਗਹਿ ਸੁਖ ਪਾਵੈ ਨਾਮ ਲੈਤ ਵਾਹਿਗੁਰੂ ਜੀ ਨਾਮ ਲੈਤ ਅਤ ਮੂੜ ਸੋ ਗਿਆਨਾ ਨਾਮ ਲੈਤ ਪ੍ਰਗਟ ਉਜਿਆਰਾ ਨਾਮ ਲੈਤ ਛੁੱਟੇ ਜੰਜਾਰਾ ਨਾਮ ਲੈਤ ਜਮ ਨੇੜ ਨਯਾਵੈ ਨਾਮ ਲੈਤ ਦਰਗਹਿ ਸੁਖ ਪਾਵੈ ਨਾਮ ਲੈਤ ਪ੍ਰਭ ਕਹਿ ਸਾਬਾਸ ਨਾਮ ਹਮਾਰੀ ਸਾਚੀ ਰਾਸ ਗੁਰ ਉਪਦੇਸ਼ ਕਹਿਓ ਇਹੋ ਸਾਰ ਹਰ ਕੀਰਤ ਮਨ ਨਾਮ ਆਧਾਰ ਨਾਨਕ ਉਦਰੇ ਨਾਮ ਪੁਨਹ ਚਾਰ ਅਵਰ ਕਰਮ ਲੋਕਹਿ ਪਤੀਆਰ ਭੈਰੋ ਮਹੱਲਾ ਪੰਜਵਾਂ ਨਮਸਕਾਰ ਤਾਕੋ ਲੱਖ ਬਾਰ ਇਹੋ ਮਨ ਦੀ ਜੈ ਤਾ ਕੋ ਵਾਰ ਇਹੋ ਮਨ ਦੀ ਜੈ ਤਾ ਕੋ ਵਾਰ ਸਿਮਰਨ ਤਾਕੇ ਮਿਟਹਿ ਸੰਤਾਪ ਹੋਇਆ ਆਨੰਦ ਨਵਿਆ ਪਹਿਤਾਪ ਐਸੋ ਹੀਰਾ ਨਿਰਮਲ ਨਾਮ ਜਾਸ ਜਪਤ ਪੂਰਨ ਸਭ ਕਾਮ ਰਹਾਓ ਜਾਕੀ ਦ੍ਰਿਸ਼ਟ ਦੁਖ ਡੇਰਾ ਟਹਿ ਅੰਮ੍ਰਿਤ ਨਾਮ ਸੀਤਲ ਮਨ ਗਹਿ ਅਨਕ ਭਗਤ ਜਾਕੇ ਚਰਨ ਪੂਜਾਰੀ ਸਗਲ ਮਨੋਰਥ ਪੂਰਨ ਹਾਰੀ ਖਿਨ ਮਹਿ ਊਣੇ ਸੋ ਭਰ ਭਰਿਆ ਖਿਨ ਮਹਿ ਸੂਕੇ ਕੀਨੇ ਹਰਿਆ ਖਿਨ ਮਹਿ ਨਿਥਾਵੇ ਕੋ ਦੀਨੋ ਥਾਨ ਖਿਨ ਮਹਿ ਨਿਮਾਣੇ ਕੋ ਦੀਨੋ ਮਾਨ ਸਭ ਮੈਂ ਏਕ ਰਹਿਆ ਭਰਪੂਰਾ ਸੋ ਜਾਪੈ ਜਿਸ ਸਤਿਗੁਰ ਪੂਰਾ ਹਰ ਕੀਰਤਨ ਤਾਕੋ ਆਧਾਰ ਕਹੋ ਨਾਨਕ ਜਿਸ ਆਪ ਦਿਆਰ ਭੈਰੋ ਮਹੱਲਾ ਪੰਜਵਾਂ ਮੋਹੇ ਦੁਹਾਗਨ ਆਪ ਸਿਗਾਰੀ ਰੂਪ ਰੰਗ ਤੇ ਨਾਮ ਸਵਾਰੀ ਮਿਟਿਓ ਦੁਖ ਅਰ ਸਗਲ ਸੰਤਾਪ ਗੁਰ ਹੋਏ ਮੇਰੇ ਮਾਈ ਬਾਪ ਸਖੀ ਸਹੇਰੀ ਮੇਰੇ ਗ੍ਰਸਤ ਆਨੰਦ ਕਰ ਕਿਰਪਾ ਭੇਟੇ ਮੋਹੇ ਕੰਤ ਰਹਾਓ ਤਪਤ ਬੁੱਝੀ ਪੂਰਨ ਸਭ ਆਸਾ ਮਿਟੇ ਅੰਧੇਰ ਭਏ ਪ੍ਰਗਾਸਾ ਅਨਹਦ ਸ਼ਬਦ ਅਚਰਜ ਬਿਸਮਾਦ ਗੁਰਪੂਰਾ ਪੂਰਾ ਪ੍ਰਸਾਦ ਜਾਕੋ ਪ੍ਰਗਟ ਭਏ ਗੋਪਾਲ ਤਾਕੈ ਦਰਸ਼ਨ ਸਦਾ ਨਿਹਾਲ ਸਰਬ ਗੁਣਾ ਤਾਕੈ ਬਹੁਤ ਨਿਦਾਨ ਜਾਕੋ ਸਤਿਗੁਰ ਦੀਓ ਨਾਮ ਜਾ ਕੋ ਭੇਟਿਓ ਠਾਕੁਰ ਆਪਣਾ ਮਨ ਤਨ ਸੀਤਲ ਹਰ ਹਰ ਜਪਨਾ ਕਹੋ ਨਾਨਕ ਜੋ ਪ੍ਰਭ ਕਹੋ ਨਾਨਕ ਜੋ ਜਨ ਪ੍ਰਭ ਭਾਏ ਵਾਹਿਗੁਰੂ ਜੀ ਕਹੋ ਨਾਨਕ ਜੋ ਜਨ ਪ੍ਰਭ ਭਾਏ ਤਾ ਕੀ ਰੇਨ ਬਿਰਲਾ ਕੋ ਪਾਏ ਕਹੋ ਨਾਨਕ ਜੋ ਜਨ ਪ੍ਰਭ ਪਾਏ ਤਾ ਕੀ ਰੇਨ ਬਿਰਲਾ ਕੋ ਪਾਏ ਭੈਰੋ ਮਹੱਲਾ ਪੰਜਵਾਂ ਚਿਤਵਤ ਪਾਪ ਨਾ ਆਲਕ ਆਵੈ ਬੇਸਵਾ ਭਜਤ ਕਿਛੁ ਨਹਿ ਸਰਮਾਵੈ
सारो दिनस मजूरी करे, हर सिमरन की वेला बजर सिर पर है। माया लग भूलो संसार, आप भुलाया भुलावन हारे, राज रहया वृथा व्योहार रहाओ। पेखत माया रंग बिहाए, गड़बड़ करे कौडी रंग लाए, अंध व्योहार बंद मन तावे, करणे हार न जिय मह आवे। करत करत इव ही दुख पाया, पूर्ण होत न कारज माया। काम क्रोध लोभ मन लीना, तड़फे मुआ जो जल बिन मीना। जिसके राखे होए हर आप, हर हर नाम सदा जाप जाप। साध संग हर के गुण गाया, नानक सतगुर पूरा पाया। पैरों महला पंजवा, अपनी दया करे सो पाए, हर का नाम मन वसाए। साच शब्द हृदय मन माहे, जन्म जन्म के किल बिख जाहे। राम नाम जिय को आधार, गुर प्रसाद जप हो नित पाई, तार ले सागर संसार रहाओ। जिनको लिखिया हर हो निदान, से जन दरगह पावह मान। सुख सहज आनंद गुण गाओ, आगे मिले निथा में थाओ। जुगह जुगंतर एहो तत सार, हर सिमरन साचा विचार। जिस लड़ लाए ले सो लागे, जन्म जन्म का सोया जागे। तेरे भगत भगतन का आप, अपनी महिमा आपे जाप। जिया जंत सब तेरे हाथ, नानक के प्रभ सद ही साथ। नानक के प्रभ सद ही साथ। वाहिगुरु जी का खालसा, वाहिगुरु जी की फतेह। जुगो जुगा टल तन तन साहिब सतगुरु। गुरु ग्रंथ साहिब का तार पातशाह जी, आप जी के पावन पवित्र चरणों विखे अरदास बेनती है। पवित्र गुरबाणी धुर की बाणी आई, तिन सगली चिंत मिटाई दे पाठ करदे आ। पाठ पढ़दे आ, एक नहीं बहुत भुलां गलतियां दास दिलबाग सिंह पासों होईयां हन। धन धन गुरु ग्रंथ साहिब सच्चे पातशाह जी, तुसी साडे सतगुरु हो, खिमा कर देना। सुमति बख्शिश करनी सतगुरु जी, अगे तो शुद्ध स्पष्ट गुरबाणी पढ़न दा बल बुद्ध समर्था बख्शिश करनी। जितनिया संगतां ने जिथे जिथे भी पवित्र पावन गुरु ग्रंथ साहिब महाराज जी की गुरबाणी दे पाठ सरवण कीते हन, क्योंकि समा ऐसा आ गया है, गुरबाणी तो बिना जिन्ने भी शरीर हन उन्हां दे विच मन रहिंदे हन, मन नूं कोई आसरा नहीं इस वेले दिसदा, मन डावा डोल होए पए हन। इस करके गुरबाणी दी बड़ी लोड़ है। निरोल पवित्र पावन गुरबाणी मन नूं
ਥੰਮਾ ਦਿੰਦੀ ਹੈ। ਸਤਿਗੁਰੂ ਜੀ ਵੀ ਆਏ ਹਨ, ਉਹ ਵੀ ਕਹਿੰਦੇ ਹਨ ਥੰਮੇ ਕੋਏ ਨਾ ਸਾਧ ਬਿਨ, ਸਾਧ ਨਾ ਦਿਸੇ ਜਗ ਵਿੱਚ ਕੋਆ। ਗੁਰਬਾਣੀ ਸਾਧ ਰੂਪ ਹੈ। ਅਸ਼ਟਪਦੀਆਂ ਪੜ੍ਹਿਆ ਕਰੋ ਸੁਖਮਨੀ ਸਾਹਿਬ ਜੀ ਦੀਆਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਗੁਰਬਾਣੀ ਦਾ ਪਾਠ ਪੜ੍ਹਦਿਆਂ ਤੁਕ ਲਾ ਕੰਨਾ ਅੱਖਰ ਅੱਗੇ ਪਿੱਛੇ ਪੜ੍ਹਿਆ ਜਾਂਦਾ ਹੈ। ਸਾਰੀ ਸਾਧ ਸੰਗਤ ਜਿਨ੍ਹਾਂ ਜਿਨ੍ਹਾਂ ਨੇ ਵੀ ਪਵਿੱਤਰ ਗੁਰਬਾਣੀ ਸਰਵਣ ਕੀਤੀ ਹੈ, ਦਾਸ ਨੂੰ ਖਿਮਾ ਕਰ ਦੇਣਾ, ਕਿਉਂਕਿ ਸੰਗਤ ਗੁਰੂ ਰੂਪ ਹੈ। ਵਿੱਚ ਸੰਗਤ ਹਰ ਪ੍ਰਭ ਵਸੇ ਜੀਓ, ਸੰਗਤ ਵਿੱਚ ਵਾਹਿਗੁਰੂ ਜੀ ਵਸਦੇ ਹਨ। ਬਾਬਾ ਫਰੀਦ ਜੀ ਕਹਿੰਦੇ ਹਨ, ਫਰੀਦਾ ਖਾਲਕ ਖਲਕ ਮੈਂ, ਖਲਕ ਵਸੇ ਰੱਬ ਮਾਹੀ। ਇਹ ਪਵਿੱਤਰ ਗੁਰਬਾਣੀ ਆਪ ਜੀ ਨੇ ਸਰਵਣ ਕੀਤੀ ਹੈ। ਗੁਰਬਾਣੀ ਵਿਚਾਰ ਲੀਡਸ ਯੂਕੇ ਤੋਂ ਥੋੜੇ ਥੋੜੇ ਹਿੱਸੇ, ਕਿਉਂਕਿ ਮਨ ਜੇ ਬਹੁਤਾ ਚਿਰ ਪੜ੍ਹੋ ਤੇ ਮਨ ਬਾਹਰ ਨਿਕਲ ਜਾਂਦਾ ਹੈ। ਇੱਕ ਅੱਖਰ ਵੀ ਮਨ ਵਿੱਚ ਵਸ ਜਾਵੇ, ਸਤਿਗੁਰੂ ਜੀ ਨਿਹਾਲ ਹੋ ਜਾਂਦੇ ਹਨ। ਪਰ ਵਸ ਜਾਵੇ ਇੱਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਯੂਟਿਊਬ ਵਾਲਿਆਂ ਨੇ ਬੜੀ ਸੇਵਾ ਕੀਤੀ ਹੈ ਪਵਿੱਤਰ ਪਾਵਨ ਗੁਰਬਾਣੀ ਦੀ। ਜਿਹੜਾ ਗੁਰਬਾਣੀ ਵਾਲਾ ਹਿੱਸਾ ਹੈ ਸੰਤਾਂ ਦਾ, ਮਹਾਂਪੁਰਖਾਂ ਦਾ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕੀਰਤਨ ਦਾ, ਇਹ ਜਿਤਨੀ ਵੀ ਸੇਵਾ ਗੁਰਬਾਣੀ ਦੀ ਯੂਟਿਊਬ ਨੇ ਕੀਤੀ ਹੈ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ, ਜੋਗੋ ਜੋਗਾ ਅਟਲ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਅਰਦਾਸ ਬੇਨਤੀ ਹੈ। ਜਿੰਨੇ ਵੀ ਸੇਵਾ ਕਰਨ ਵਾਲੇ ਹਨ ਗੁਰਬਾਣੀ ਦੀ ਯੂਟਿਊਬ ਤੇ ਅਕਾਲ ਪੁਰਖ ਵਾਹਿਗੁਰੂ ਜੀ, ਉਹਨਾਂ ਦੀ ਸੇਵਾ ਦਰ ਤੇ ਪ੍ਰਵਾਨ ਕਰ ਲੈਣ। ਦੁਨੀਆਂ ਤੋਂ ਸਭ ਕੁਝ ਮੁੱਕ ਜਾਵੇ ਪਰ ਗੁਰੂ ਦਾ ਸ਼ਬਦ ਕਦੀ ਨਾ ਮੁੱਕੇਗਾ। ਗੁਰ ਕਾ ਸ਼ਬਦ ਸਦਾ ਅਟਲਾ, ਜੋਗੋ ਜੋਗ ਅਟਲ ਹੈ ਸ਼ਬਦ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਗੁਰਬਾਣੀ ਦਾ। ਯੂਟਿਊਬ ਦਾ ਵੀ ਧੰਨਵਾਦ ਹੈ ਜੋ ਇਹ ਸੇਵਾ ਜਿਹੜੀ ਹੈ ਵਿਛੜੇ ਹੋਏ ਮਨਾਂ ਤੱਕ ਪਹੁੰਚਾ ਦਿੰਦੇ ਹਨ। ਅਕਾਲ ਪੁਰਖ ਵਾਹਿਗੁਰੂ ਯੂਟਿਊਬ ਨੂੰ ਖੁਸ਼ੀਆਂ ਬਖਸ਼ਿਸ਼ ਕਰਨ। ਯੂਟਿਊਬ ਤੇ ਚਲੇ ਜਾਇਆ ਕਰੋ, ਗੁਰਬਾਣੀ ਵਿਚਾਰ ਲੀਡਸ ਯੂਕੇ ਲਿਖ ਦਿਆ ਕਰੋ, ਨਿਰੋਲ ਪਵਿੱਤਰ ਪਾਵਨ ਗੁਰਬਾਣੀ ਦੇ ਐਪੀਸੋਡ ਹਨ, ਕੋਈ ਅੱਧੇ ਘੰਟੇ ਦਾ, ਕੋਈ 45 ਮਿੰਟ ਦਾ, ਹੋਰ ਕਥਾ ਹਨ, ਭਗਤ ਕਬੀਰ ਜੀ ਦੇ ਸਲੋਕ ਹਨ, ਫਰੀਦ ਜੀ ਦੇ, ਬਾਬਾ ਜੀ ਦੇ ਸਲੋਕ ਹਨ, ਕਥਾਵਾਂ ਹਨ, ਜਾਪ ਸਾਹਿਬ ਜੀ ਦੀ ਕਥਾ ਹੈ, ਜਾਪ ਸਾਹਿਬ ਜੀ ਦੇ ਪਾਠ ਵੀ ਹਨ। ਜਿਨ੍ਹਾਂ ਨੇ ਪਵਿੱਤਰ ਗੁਰਬਾਣੀ ਦਾ ਪਾਠ ਸਰਵਣ ਕਰਨਾ ਹੈ, ਪਾਠ ਸਰਵਣ ਕਰੋ, ਕਥਾ ਵਾਲੇ ਕਥਾ ਸਰਵਣ ਕਰੋ। ਸਾਧ ਸੰਗਤ ਬੇਅੰਤ ਪਵਿੱਤਰ ਪਾਵਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਆਪ ਜੀ ਨੂੰ ਮਿਲ ਜਾਵੇਗੀ ਗੁਰਬਾਣੀ ਵਿਚਾਰ ਲੀਡਸ ਦੇ ਪ੍ਰੋਗਰਾਮ ਵਿੱਚੋਂ। ਆਪਣਾ ਜੀਵਨ ਜਿਹੜਾ ਹੈ ਸਫਲ ਕਰ ਲਵੋ ਗੁਰਬਾਣੀ ਦੇ ਲੜ ਲੱਗ ਕੇ। ਬਿਨਾਂ ਗੁਰਬਾਣੀ ਤੋਂ ਇਸ ਵੇਲੇ ਕੋਈ ਜਹਾਜ਼ ਨਹੀਂ, ਵਾਹਿਗੁਰੂ ਨਾਮ ਜਹਾਜ਼ ਹੈ, ਗੁਰਬਾਣੀ ਵਾਹਿਗੁਰੂ ਜੀ ਦਾ ਨਾਮ ਹੈ। ਚੜ੍ਹੇ ਸੋ ਉੱਤਰੇ ਪਾਰ, ਵਿੱਚ ਸ਼ਰਧਾ ਚਾਹੀਦੀ ਹੈ। ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ, ਗੁਰੂ ਪਾਰ ਕਰ ਦੇਣਗੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।